ਜਾਂ ਖੇਡਦੇ ਅਸੀਂ ਇਕੱਠੇ ਖੇਡਦੇ ਰਹੇ ਹਾਂਗੇ ਰੇਤੇ 'ਚ ਲਿਬੜਨਾ ਹੋਰ ਮੀਂਹ ਪੈਣਾ ਤਾਂ ਬੜਾ ਨਹਾਉਂਦੇ ਅਸੀਂ ਜੀ ਸਾਡੇ ਦੂਜਾ ਇੱਕ ਪੰਤਾਲਾ ਸੀ ਸੁਹਾਸ ਜਿਹਾ ਗੁੰਬਦ 'ਚ ਲੜ ਲੜ ਕੇ ਕਿਤੇ ਮੈਂ ਥੱਲੇ ਜਾਣੇ ਇੱਕ ਮੇਰੀ ਭੂਆ ਦੀ ਕੁੜੀ ਰਹਿੰਦੀ ਸੀ ਕਿਤੇ ਉਹਨੇ ਥੱਲੇ ਬਹਿ ਜਾਣਾ ਕਿਤੇ ਮੇਰੀ ਭੈਣ ਹੈ ਮੇਰੇ ਤੋਂ ਛੋਟੀ ਕਿਤੇ ਉਹਨੇ ਥੱਲੇ ਬਹਿ ਜਾਣਾ ਬੜੀ ਚੌੜ ਕਰਦੀ ਅਸੀਂ ਬਹੁਤ ਵਧੀਆ ਪ੍ਰੇਮ ਸੀਗਾ ਜੀ ਇਹ ਮੇਰੇ ਚਾਚੇ ਦੀ ਗੁੱਡੀ ਹੈ ਜੀ ਇਹਦਾ ਨਾਂ ਬਾਹਰ ਜਾ ਕੇ ਜਸਵਿੰਦਰ ਰੱਖਿਆ ਇੱਥੇ ਅਸੀਂ ਤਾਂ ਗੁੱਡੀ ਕਹਿੰਦੇ ਸੀ ਹੁਣ ਵੀ ਗੁੱਡੀ ਕਹਿੰਦੇ ਹਾਂਗੇ मैं घरे आके उही सुन के घरे आके गल दसनी भी चाचे नूं आए आखी जांदे जी गुड्डी भी मैं करां दूरदर्शन ते गाया तां फिर देखो धुम्मां पैणियां ते फिर झटका पैंदियां सी हां जी हां जी झटकदे जी उहदी गल सच्ची हो गई जी धुम्मां पैंदियां हुण अजकल हैं आवाज़ नूं हरेक पसंद करदा हैगा ब्याह सी चहलां दी किते पत्ती हैगी ते उहनां ने रात नूं स्पीकर ते गीत लाते ते साडे मुंडे बनूखा लेके बागे बनूखा लेके गए उत्थे भी क्यों कौन रेड़ पाई है साडी कुड़ी दी ते फिर उहदा लड़ाई होए ही नहीं बच रहे ते जे गोली चल जांदी तां गोली भी चल जांदी हां इन्ना अरखा हुंदा सी जी उदों बुढ़िया खास करके गल्ला कर दिया हुंदी है ना कि उन्हां दी कुड़ी जी उत्थे स्टेजा ते चढ़दी है कदे सुनिया फिर लोग तो कहें भाई पहला तो भी उन्होंने गुस्सा तो आँदी सी भाई भी सट ऐसे मुकर जाते सट कुड़ी नहीं अच्छा होर भी सुनने असी पर उन्होंने आह गल नहीं बनती जी दसदी है ये तो सारी हकीकत दस दिंदी है ना घर वांगू भी इस गाने दे विच आह मतलब है बच्चा भी कढ सकदा जे कढना चाहे बच्चा हाँ जी ਤੁਸੀਂ ਦੇਖ ਰਹੇ ਹੋ ਬੋਲੀ ਹੋਲੀ ਬਾਬਾ ਅਤੇ ਮੈਂ ਹਾਂ ਅਵਤਾਰ ਸਿੰਘ ਇੱਕ ਦੌਰ ਉਹ ਵੀ ਸੀਗਾ ਜਦੋਂ ਪਿੰਡਾਂ ਦੇ ਵਿੱਚ ਅਖਾੜੇ ਲੱਗਦੇ ਹੁੰਦੇ ਸੀ ਅਤੇ ਗਾਇਕ ਆਪਣੀ ਗਾਇਕੀ ਦੇ ਨਾਲ ਲੋਕਾਂ ਨੂੰ ਰੁਝਾਉਂਦੇ ਸੀ ਉਸੇ ਉਹਨਾਂ ਹੀ ਅਖਾੜਿਆਂ ਦੇ ਨਾਲ ਜੁੜੀ ਹੋਈ ਹੈ ਜਸਵਿੰਦਰ ਬਰਾੜ ਜਿਸ ਨੂੰ ਅਖਾੜਿਆਂ ਦੀ ਰਾਣੀ ਵੀ ਕਿਹਾ ਗਿਆ ਹੈਗਾ ਅਤੇ ਉਹਨਾਂ ਦੀ ਆਵਾਜ਼ ਅੱਜ ਵੀ ਲੋਕਾਂ ਦੇ ਕੰਨਾਂ 'ਚ ਗੂੰਜਦੀ ਹੈਗੀ ਅਤੇ ਆਓ ਅਸੀਂ ਤੁਹਾਨੂੰ ਲੈ ਕੇ ਚੱਲਦੇ ਹਾਂ ਪਿੰਡ ਕਾਲਾਵਾਲੀ ਦੇ ਦੌਰੇ 'ਤੇ ਅਤੇ ਸੁਣਾਉਂਦੇ ਹਾਂ ਲੋਕ ਕੀ ਕਹਿੰਦੇ ਨੇ जसविंदर बराड़ का परिवार साढ़े नाल है उन्हां जे ताए जी दे बेटे साढ़े नाल है गमदूर सिंह जी उन्हां दे नाल गल करते हैं कि जसविंदर बराड़ जो इत्थे पैदा हुई किस तरह का सुभाव सी की खेडा जिहड़ियां खेडदी हुंदियां सीगियां सब तो पहला जी तुहाडा बहुत बहुत स्वागत है साढ़े चैनल ते बोली होली बाबा ते बहुत शुक्रिया जी जसविंदर बराड़ बड़ी नामी कलाकार है जी की है जदों छोटी सी तुसीं वेख्या होणा तुहाडे हत्थां 'च इत्थे कि किस तरह के सुभाव सी जो बहुत वधिया सुभाव सी जी खेडदे असीं इकट्ठे खेडदे रहे हाँ रेते 'च लिबड़ना होर मीह पैणा तां बड़ा नहाउंदे असीं जी साडे दूजा इक पंताला सी सुभाष जिहा गुंबद 'च लड़ लड़ के कितें मैं थले जाणे इक मेरी भूआ दी कुड़ी रहिंदी सी कितें उहने थले बहि जाणा कितें मेरी भैण है मेरे तों छोटी कितें उहने थले बहि जाणा बड़ी चौड करदी असीं बहुत वधिया प्रेम सीगा जी परिवार 'च कौन कौन हैगा जी सारे जदों छोटे है किन्ने भरा सी किन्नियां भैणां जी ये जी मेरे बापू जी ने तीन भरा सी एक राजस्थान च रहिंदा एक मेरे पिता जी सी असी छी भैण भरा तीन भरा ते तीन भैणा ये मेरे चाचे दी गुड्डी है जी इहदा नां बाहर जाके जसविंदर रखे इतने असी तो गुड्डी कहें हूँ भी गुड्डी कहने अच्छा गुड्डी के नाम से जी हाँ गुड्डी नहीं जानते हैं तो चार जी दो भैं दो भरा एक का ना बब्बू है यदा ना गुड्डी है जी गाने लगी असी तो ऐसे बस शुक्र है जी इन्होंने जो बहुत वधिया गाया साडा कोई मान सत्कार बधाए है घटाया नहीं बठिंडे बागे पहला इथो घर बेच के असी ले लिया घर सानू दे गए मंडी रहन लग गए मंडियों फिर दस साल रह गए फिर बठिंडे बागे बठिंडे जाके गाने लगी है पहला तो नहीं इतने जो छोटी होंगी सी कदे कोई लगे हो कि गायकी जाऊगी नहीं जी नहीं जो उत्थे बाकी ना मंडी रहन लग गए उदो ए आदि जी कि मैं ना दूरदर्शन से गा दें तो फिर देखो अच्छा जे मैं कि दूरदर्शन से गा दें ना तुम फिर देखो धुम्मा बहनियाँ फिर ए गल करते होंगे पहला दूरदर्शन ही होंगे तो मैं घर आके दस दिता भी गुड्डी चाचे ने गल करी जाती सी साडा सारा टब्बर बड़ा क्रोध मनता भी क्यों गाँव है भी गाने वाले पास जाऊगी पहला नहीं होंगे हाँ
मैं घर आके उही सुन के घर आके गल दसनी भी चाचे नूं आए आखी जांदे जी गुड्डी भी मैं करा दूरदर्शन ते गा रहा तो फिर देखो धुम्मां पैणियां ਤੇ ਫਿਰ ਝਿੜਕਾਂ ਪੈਂਦੀਆਂ ਸੀ ਹਾਂ ਜੀ ਹਾਂ ਜੀ ਝਿੜਕਦੇ ਸੀ ਉਹਦੀ ਗੱਲ ਸੱਚੀ ਹੋ ਗਈ ਜੀ ਧੁੰਮਾਂ ਪੈਂਦੀਆਂ ਹੁਣ ਅੱਜ ਕੱਲ੍ਹ ਹੈ ਆਵਾਜ਼ ਨੂੰ ਹਰੇਕ ਪਸੰਦ ਕਰਦਾ ਹੈਗਾ ਵਧੀਆ ਗਾਇਆ ਸ਼ੁਕਰ ਹੈ ਜੀ ਅਸੀਂ ਤਾਂ ਕਹਿੰਦੇ ਹਾਂ ਪਾਠ ਖਲਾਇਆ ਫਿਰ ਅਸੀਂ ਵੀ ਗਏ ਭਾਈ ਫਿਰ ਅੱਛਾ ਤੁਸੀਂ ਹਾਂ ਵਧੀਆ ਵਿਚਾਰੀ ਨੇ ਫਿਰ ਗਾਇਆ ਹੈ ਨੱਚੀ ਬਹੁਤ ਵਧੀਆ ਬਣਾਇਆ ਗਏ ਸੀ ਅਸੀਂ ਵੀ ਤੇ ਫਿਰ ਆਉਂਦੇ ਪਿੰਡ ਕਈ ਵਾਰੀ ਗੇੜਾ ਮਾਰ ਗਏ ਹਾਂ ਜੀ ਹਾਂ ਆ ਜਾਂਦੇ ਆ ਤਾਂ ਜੀ ਅੱਛਾ ਹਾਂ ਆਏ ਸੀ ਬੱਬੂ ਵੀ ਉਹ ਵੀ ਦੋਨੇ ਕੁੜੀਆਂ ਆਈਆਂ ਸੀ ਚਾਚੀ ਆਈ ਸੀ ਮੁੰਡੇ ਆਏ ਸੀ ਪਰਾਉਣਾ ਵੀ ਆਇਆ ਸੀ ਸਾਰੇ ਆਏ ਸੀ ਮੇਰੀ ਬੇਬੇ ਗੁਜਰੀ ਉਦੋਂ ਵੀ ਆ ਕੇ ਗਏ ਅੱਛਾ ਉਦੋਂ ਵੀ ਸਾਰਾ ਪਰਿਵਾਰ ਆਇਆ ਸੀਗਾ ਉਹ ਪਿੱਛੇ ਜਿਹੇ ਜ਼ਮੀਨਦਾਰ ਰੌਲਾ ਸੀਗਾ ਉਦੋਂ ਵੀ ਆਏ ਦੋਨੇ ਮੁੰਡੇ ਆਏ ਸੀਗੇ ਦੋਨੇ ਭੈਣਾਂ ਆਈਆਂ ਸੀ ਮੇਰੀ ਚਾਚੀ ਆਈ ਸੀ ਨਾਲ ਦੋਨੇ ਪਰਾਉਣੇ ਸੀ ਜਸਵੰਤ ਸਿੰਘ ਅਤੇ ਪੱਪੂ ਉਦੋਂ ਵੀ ਆ ਕੇ ਗਏ ਨੇ ਪਰਿਵਾਰ ਚ ਹੋਰ ਤਾਂ ਨੀ ਕੋਈ ਜਿਹੜਾ ਗਾਉਂਦਾ ਹੋਵੇ ਕਿ ਇਕੱਲੀ ਜਸਵਿੰਦਰ ਹੀ ਗਾਉਂਦੀ ਹੋਰ ਨੀ ਜੀ ਕੋਈ ਤੁਸੀਂ ਦੱਸਦੇ ਸੀਗੇ ਕਿ ਕਈ ਵਾਰੀ ਲੜਾਈ ਵੀ ਹੋ ਜਾਂਦੀ ਸੀ ਜਦੋਂ ਕੋਈ ਜਦੋਂ ਪਹਿਲੇ ਜਦੋਂ ਮੈਂ ਤੁਹਾਨੂੰ ਦੱਸਦਾ ਜੀ ਵਿਆਹ ਸੀ ਚਹਿਲਾਂ ਦੀ ਕਿੱਥੇ ਪੱਤੀ ਹੈਗੀ ਅਤੇ ਉਹਨਾਂ ਨੇ ਰਾਤ ਨੂੰ ਸਪੀਕਰ 'ਤੇ ਗੀਤ ਲਾ ਤੇ ਅਤੇ ਸਾਡੇ ਮੁੰਡੇ ਬੰਦੂਕਾਂ ਲੈ ਕੇ ਵੱਗੇ ਬੰਦੂਕਾਂ ਲੈ ਕੇ ਗਏ ਉੱਥੇ ਵੀ ਕਿਉਂ ਕੌਣ ਰੀੜ ਪਾਈ ਹੈ ਸਾਡੀ ਕੁੜੀ ਦੀ ਅਤੇ ਫਿਰ ਉਹਦਾ ਲੜਾਈ ਹੋਈ ਹੀ ਨਹੀਂ ਬਚ ਰਹੇ ਅਤੇ ਜੇ ਗੋਲੀ ਚੱਲ ਜਾਂਦੀ ਤਾਂ ਗੋਲੀ ਵੀ ਚੱਲ ਜਾਂਦੀ ਜੀ ਹਾਂ ਇੰਨਾ ਅਰਖਾ ਹੁੰਦਾ ਸੀ ਜੀ ਉਦੋਂ ਅਰਖਾ ਹੁੰਦਾ ਸੀ ਪਰ ਹੁਣ ਲੱਗਦਾ ਹੈ ਹਾਂ ਹੁਣ ਸੁਤਰੀ ਗਾਈ ਹਾਂ ਹੁਣ ਵਧੀਆ ਹੁਣ ਤਾਂ ਜੀ ਖੁਸ਼ ਹਾਂ ਜੀ ਇਸ ਗੱਲ 'ਤੇ ਅਸੀਂ ਵੀ ਖੁਸ਼ ਹਾਂਗੇ ਹੈਂ ਵੀ ਮਾਂ ਨਹੀਂ ਵਧਾਇਆ ਹੈਗਾ ਹਾਂ ਲੋਕ ਜਿਹੜੇ ਪੰਜਾਬੀ ਨੂੰ ਜਿਹੜਾ ਹੈਗਾ ਬੜੇ ਉੱਚੇ ਥਾਂ 'ਤੇ ਲੈ ਕੇ ਗਈ ਹੈ ਹਾਂਜੀ ਬਹੁਤ ਵਧੀਆ ਜਿਵੇਂ ਆਹਦੇ ਹੁੰਦੇ ਕਿ ਬੱਲੇ ਨਹੀਂ ਪੰਜਾਬ ਦੀ ਸ਼ੇਰ ਬੱਚ ਗਏ ਅੱਜ ਤਾਂ ਸ਼ੇਰ ਬੱਚੀ ਕਹਾਤਾ ਜੀ ਹੈਂ ਘਰ ਬਣਾ ਤੇ ਜਵਾਕਾਂ ਦੇ ਮੁੰਡਿਆਂ ਦੇ ਘਰ ਬਣਾ ਤੇ ਜਾਇਜਾਦ ਵੀ ਬਣਾਤੀ ਕੁਛ ਨਾ ਕੁਛ ਵਿਚਾਰੀ ਨੇ ਹੈਂ ਆਪਦਾ ਘਰ ਵੀ ਬਹੁਤ ਵਧੀਆ ਬਣਾ ਲਿਆ ਅਤੇ ਫਿਰ ਬੁੜੀਆਂ ਖਾਸ ਕਰਕੇ ਗੱਲਾਂ ਕਰਦੀਆਂ ਹੁੰਦੀਆਂ ਹੈ ਨਾ ਕਿ ਉਹਨਾਂ ਦੀ ਕੁੜੀ ਜੀ ਉੱਥੇ ਸਟੇਜਾਂ 'ਤੇ ਚੜ੍ਹਦੀ ਹੈ ਕਦੇ ਸੁਣੀਆਂ ਫਿਰ ਹਾਂ ਲੋਕ ਤਾਂ ਕਹਿੰਦੇ ਸੀ ਬਾਈ ਪਹਿਲਾਂ ਤਾਂ ਵੀ ਉਹਨਾਂ ਫਿਰ ਆਉਂਦਾ ਸੀ ਗੁੱਸਾ ਤਾਂ ਆਉਂਦੀ ਸੀ ਬਾਈ ਵੀ ਸੱਟ ਆਸੇ ਮੁੱਕਰ ਜਾਂਦੇ ਸੱਟ ਕੁੜੀ ਨਹੀਂ ਅੱਛਾ ਹੈਂ ਐਂ ਆਖਦਾ ਵੀ ਸਾਡੀ ਘਰ ਕਰਨੂੰ ਹੈ ਚਾਚੇ ਜੀ ਦੀ ਕੀ ਪਤਾ ਕੌਣ ਸੀ ਹੈਂ ਹੁਣ ਭਾਈ ਹੁਣ ਆਖਦੇ ਹਾਂ ਹੁਣ ਕਹਿੰਦੇ ਹਾਂ ਵੀ ਹਾਂ ਭਾਈ ਸਾਡੀ ਕੁੜੀ ਹੈ ਹੈਂ ਅਤੇ ਹੋਰ ਕੋਈ ਗੱਲਾਂ ਉਹ ਜਿਹੀਆਂ ਜਿਹੜੀਆਂ ਛੋਟੇ ਹੁੰਦੇ ਦੀਆਂ ਤੁਸੀਂ ਉਹਦੀਆਂ ਇਹੋ ਜਿਹੀਆਂ ਗੱਲਾਂ ਜਿਹਦੇ ਨਾਲ ਕਦੇ ਗੁੱਸਾ ਵੀ ਆਇਆ ਹੋਵੇ ਛੋਟੇ ਹੁੰਦੇ ਦਾ ਕੋਈ ਹੈ ਨਹੀਂ ਮੈਂ ਤਾਂ ਉਦੋਂ ਆਈ ਨਹੀਂ ਸੀ ਬਾਈ ਇਹ ਸੀਗੇ ਐਵੇਂ ਆਖੀਏ ਮੈਂ ਤਾਂ ਬਾਅਦ 'ਚ ਆਈਆਂ ਤਾਂ ਉਦੋਂ ਮੰਡੀ ਰਹਿੰਦੇ ਸੀਗੇ ਜਦੋਂ ਮੈਂ ਆਈਆਂ ਹੁਣ ਅਸੀਂ ਜਾਂਦੇ ਸੀ ਮੰਡੀ ਇਹ ਜਦੋਂ ਬਾਈ ਪਾਠ ਪੁੱਠ ਖਿਲਾਉਂਦੇ ਸਾਨੂੰ ਸੱਦਦੇ ਸੀ ਜਾਂਦੇ ਹਾਂ ਚਾਚਾ ਵੀ ਆਉਂਦਾ ਸਾਡਾ ਚਾਚੀ ਵੀ ਸਾਰੀ ਪਰਿਵਾਰ ਹੀ ਆਉਂਦਾ ਹੈਂ ਕੋਈ ਇਹੋ ਜਿਹੀ ਗੱਲ ਨਹੀਂ ਵਰਤਦੇ ਹਾਂ ਦੁੱਖ ਸੁੱਖ 'ਚ ਵੀ ਜਾਂਦੇ ਜੋ ਚਾਚਾ ਉੱਥੇ ਮੁੱਕ ਗਿਆ ਸੀ ਉਦੋਂ ਵੀ ਗਏ ਅਸੀਂ ਜੋ ਸਾਨੂੰ 4 ਵਜੇ ਫੋਨ ਆ ਕੇ ਤਾਂ ਅਸੀਂ ਗਏ ਭੱਜੇ ਅਤੇ ਫਿਰ ਜਦੋਂ ਗਾਉਣ ਲੱਗੀ ਹੈ ਉਸ ਤੋਂ ਬਾਅਦ ਫਿਰ ਪਰਿਵਾਰ 'ਚ ਕੀ ਗੱਲਾਂ ਹੁੰਦੀਆਂ ਸੀ ਖਾਸ ਕਰਕੇ ਕਿ ਜਦੋਂ ਲੱਗਦਾ ਸੀ ਕਿ ਯਾਰ ਕੁੜੀ ਗਾਉਣ ਲੱਗ ਗਈ ਇਸ ਤਰ੍ਹਾਂ ਬਹੁਤ ਜੇ ਅਸੀਂ ਮਾੜਾ ਹੀ ਮਹਿਸੂਸ ਕਰਦੇ ਸੀ ਵੀ ਗਲਤ ਹੋ ਗਿਆ ਬਦਨਾਮੀ ਲੋਕ ਕਿਸੇ ਨੇ ਪਿੰਡ 'ਚ ਖੜਾ ਲਿਆਂਦਾ ਤਾਂ ਕੀ ਕਰਾਂਗੇ ਪਰ ਉਦੋਂ ਖੜੇ ਦਾ ਹੀ ਦੌਰ ਸੀਗਾ ਖੜਿਆਂ ਦਾ ਦੌਰ ਸੀ ਮਾਰਨ ਦਿੱਕਤ ਦੀਆਂ ਸਕੀਮਾਂ ਕਰ ਲੈਂਦੇ ਵੀ ਜੇ ਇੱਥੇ ਸੱਦ ਲਿਆ ਤਾਂ ਮਾਰ ਦਿਆਂਗੇ ਇਹੋ ਜਿਹਾ ਕ੍ਰੋਧ ਆਉਂਦਾ ਰੱਖਾ ਹੁੰਦਾ ਸੱਚੀ ਗੱਲ ਪਰ ਫਿਰ ਉਹੀ ਲੋਕ ਜਿਹੜੇ ਉਦੋਂ ਗੱਲਾਂ ਕਰਦੇ ਸੀ ਅੱਜ ਵੇਖੋ ਤੁਸੀਂ ਹੈ ਨਾ ਸੁਣਦੇ ਆ ਉਹੀ ਸੁਣਦੇ ਨੇ ਅੱਜ ਤਾਂ ਬੱਲੇ ਬੱਲੇ ਕਹਿੰਦੇ ਨੇ ਸਾਰੇ ਹੀ ਉਦੋਂ ਬਾਅਦ ਦੇ ਕਰਕੇ ਸਾਨੂੰ ਹੀ ਗੁੱਸਾ ਆਉਂਦਾ ਸੀ ਜੀ ਹੈਂ ਲੋਕ ਤਾਂ ਉਹਨੇ ਵੀ ਚੰਗਾ ਹੀ ਕਹਿੰਦੇ ਸੀ ਜਦੋਂ ਮਾੜਾ ਗਾਇਆ ਹੀ ਨਹੀਂ ਉਹਨੇ ਬਹੁਤ ਵਧੀਆ ਗਾਇਆ ਚਾਚੇ ਨੂੰ ਵੀ ਹਾਲ ਹਾਲ ਕਰਦੇ ਸੀ ਭਾਈ ਤੇ ਅੱਜ ਵੀ ਪਰਿਵਾਰ ਜਿਹੜਾ ਸਾਰਾ ਇੱਥੇ ਹੀ ਪਿੰਡ ਹੀ ਰਹਿੰਦਾ ਜਾਂ ਫਿਰ ਚਲੇ ਗਏ ਸਾਰਾ ਕੋਈ ਹੋਰ ਪਾਸੇ ਹੋਰ ਦੇਖੋ ਜੀ ਅਸੀਂ ਤਾਂ ਮੇਰੇ ਬਾਪ ਦਾ ਪਰਿਵਾਰ ਤਾਂ ਸਾਰਾ ਇੱਥੇ ਹੈ ਭੈਣਾਂ ਵਿਆਹਤੀਆਂ ਅਤੇ ਅਸੀਂ ਇੱਥੇ ਹੀ ਹਾਂ ਤਿੰਨੇ ਭਰਾ ਇੱਕ ਕੁਮਾਰ ਹੈਗਾ ਇੱਕ ਮੈਥੋਂ ਵੱਡਾ ਹੈਗਾ ਉਹਦੇ 3 ਬੇਟੇ ਹੈ ਵਿਆਹੇ ਬਰੇ ਨੂੰ ਵਧੀਆ ਐਸ਼ ਕਰਦੇ ਆ ਉਹਦੀ ਮੇਰੇ 1 ਬੇਟਾ ਜੀ 2 ਗੁੱਡੀਆਂ ਵਿਆਹੀਆਂ ਨੇ ਜਿਹੜਾ ਜੀ ਹਰਚਰਨ ਸਿੰਘ ਸਰਾਂ ਹੁੰਦਾ ਸੀਗਾ ਵਜ਼ੀਰ ਹੋਇਆ ਹੈਗਾ ਪੰਜਾਬ ਦਾ ਬਿਲਕੁਲ ਅਤੇ ਉਹ ਸਾਡੇ ਪਰਿਵਾਰ 'ਚੋਂ ਹੈ ਜੀ ਉਹਨਾਂ ਨੇ ਜ਼ਿਆਦਾਤਰ ਸਾਡਾ ਸਕੂਲ 10ਵੀਂ ਦਾ ਉਹਨਾਂ ਨੇ ਬਣਾ ਕੇ ਉੱਥੇ ਪਲੇਟ ਲੱਗੀ ਉਹਨਾਂ ਦੇ ਨਾਂ ਦੀ ਇੱਥੇ ਵਾਟਰ ਬਕਸ ਬਣਾਇਆ ਵਾਟਰ ਬਕਸ ਤਾਂ ਵੀ ਹਰਚਰਨ ਸਿੰਘ ਦੇ ਨਾਂ ਦੀ ਸਾਡੇ ਪਰਿਵਾਰ ਦੇ ਵਿੱਚੋਂ ਹੈ ਜੀ ਉਹ ਮਹਿੰਦਰ ਸਿੰਘ ਦਾ ਬਾਪ ਸੀ ਮਹਿੰਦਰ ਸਿੰਘ ਵਕੀਲ ਹੋਏ ਨੇਗੇ ਬਠਿੰਡੇ ਉਹਨਾਂ ਦਾ ਬਾਪ ਸੀਗਾ ਸਾਡੇ ਪਰਿਵਾਰ 'ਚੋਂ ਹੀ ਬਹੁਤ ਹੀ ਵਧੀਆ ਪਰਿਵਾਰ ਹੈ ਜੀ ਬਹੁਤ ਵਧੀਆ ਇਹ ਵੀ ਫਿਰ ਸੀ ਤਾਂ ਸਰਾਈ ਜਸਵਿੰਦਰ ਇਹਨੇ ਬਰਾੜ ਜਿਵੇਂ ਇਹ ਆਪਦੇ ਗਾਇਕੀ ਨੂੰ ਮਸ਼ਹੂਰ ਕਰਨ ਵਾਸਤੇ ਇਹਨੇ ਬਰਾੜ ਰੱਖਿਆ ਕੁਛ ਇਹਨਾਂ ਨੇ ਆਪਦਾ ਨਾ ਪਿੱਛਾ ਜਾ ਲੁਕਾਉਣ ਦੀ ਖਾਤਰ ਵੀ ਅਗਲਾ ਆਖੋ ਵੀ ਉਹਨਾਂ ਦੀ ਕੁੜੀ ਹੈਗੀ ਵੀ ਅਗਲਾ ਆਖੋ ਇਹ ਤਾਂ
ਗੋਤਾ ਸੁਣਾਇਆਗਾ ਇਹ ਬਰਾੜ ਹੈ ਕਿ ਵੀ ਹੋਰਾਂ ਦੀ ਕੁੜੀ ਹੈ ਕਿਸੇ ਦੀ ਉਹਨੇ ਵੀ ਭੁਲੇਖਾ ਜਿਹਾ ਦਿੱਤਾ ਆਪਣੇ ਘਰ ਥੋੜ੍ਹਾ ਜਿਹਾ ਭੁਲੇਖਾ ਜਿਹਾ ਦੇ ਕੇ ਗਾਉਣ ਲੱਗੀ ਪਰ ਉਹਦਾ ਵੀ ਸ਼ੌਂਕ ਹੀ ਸੀਗਾ ਹਾਂ ਹਾਂ ਪੂਰਾ ਪੂਰਾ ਸ਼ੌਂਕ ਸੀ ਮੈਂ ਇਹ ਗੱਲਾਂ ਕਰਦੀ ਸੁਣਿਆ ਆਪਦੇ ਬਾਪ ਨਾਲ ਉਸ ਮੰਡੀ ਵਾਲੇ ਘਰੇ ਵੀ ਜੇ ਕਿਹਾ ਮੈਂ ਦੂਰਦਰਸ਼ਨ 'ਤੇ ਗਾ ਵਾਂ ਫਿਰ ਦੇਖੋ ਤੁਸੀਂ ਇਹੋ ਜਿਹੀਆਂ ਗੱਲਾਂ ਕਰਦੀ ਮੈਂ ਜੀ ਅਤੇ ਅੱਜ ਹਰੇਕ ਟੀਵੀ 'ਤੇ ਹਾਂਜੀ ਅੱਜ ਹਰੇਕ ਟੀਵੀ 'ਤੇ ਅੱਜ ਤਾਂ ਹੁਣ ਅਸੀਂ ਵੀ ਦੇਖਦੇ ਹਾਂ ਜੀ ਉਦੋਂ ਗੁੱਸਾ ਆਉਂਦਾ ਸੀ ਹੁਣ ਤੁਸੀਂ ਦੇਖਦੇ ਹਾਂ ਉਦੋਂ ਗੁੱਸਾ ਆਉਂਦਾ ਸੀ ਅਸੀਂ ਦੇਖਦੇ ਨਹੀਂ ਇਹ ਤਾਂ ਹੁਣ ਲੱਗਦਾ ਨਹੀਂ ਕਿ ਪਹਿਲਾਂ ਤਾਂ ਨਿੱਕੀ ਜਿਹੀ ਸੀ ਜਿਹੜੀ ਰੁੜਦੀ ਹੁੰਦੀ ਸੀ ਕਿਤੇ ਅੱਜ ਇੱਥੇ ਹਾਂ ਹਾਂ ਚਿੱਤ 'ਚ ਆਉਂਦੀਆਂ ਸਾਰੀਆਂ ਗੱਲਾਂ ਯਾਦ ਆਉਣੀਆਂ ਪਿਛਲੀਆਂ ਰੀਲਾਂ ਯਾਦ ਆਉਣੀਆਂ ਸਾਡੀ ਭੂਆ ਦੀ ਕੁੜੀ ਇੱਥੇ ਰਹਿੰਦੀ ਸਾਡੇ ਕੋਲ ਉਹ ਗੱਲਾਂ ਸਾਰੀਆਂ ਨਿਆਣੇ ਬਣਦੀਆਂ ਸਾਰੀਆਂ ਯਾਦ ਆਉਂਦੀਆਂ ਜੀ ਬਹੁਤ ਵਧੀਆ ਸੀ ਠੀਕ ਹੈ ਜੀ ਬਹੁਤ ਬਹੁਤ ਤੁਹਾਡੀ ਮਿਹਰਬਾਨੀ ਜੀ ਸਾਨੂੰ ਸਮਾਂ ਦੇਣ ਲਈ ਠੀਕ ਹੈ ਧੰਨਵਾਦ ਹੋਰ ਵੀ ਪਿੰਡ ਤਾਂ ਆਪਾਂ ਗੇੜੀ 'ਤੇ ਚੱਲਾਂਗੇ ਅਤੇ ਲੋਕਾਂ ਦੇ ਨਾਲ ਗੱਲ ਕਰਾਂਗੇ ਕਿ ਜਸਵਿੰਦਰ ਬਰਾੜ ਬਾਰੇ ਲੋਕ ਕੀ ਕਹਿੰਦੇ ਕਿਸ ਤਰ੍ਹਾਂ ਦੀ ਜਿਹੜੀ ਸੋਚ ਹੈ ਸੁਭਾਅ ਕਿਸ ਤਰ੍ਹਾਂ ਦਾ ਹੈਗਾ ਅਤੇ ਗਾਇਕੀ ਨੂੰ ਲੈ ਕੇ ਲੋਕ ਕੀ ਕਹਿੰਦੇ ਹੈਗੇ ਅਤੇ ਆਓ ਚੱਲਦੇ ਹਾਂ ਆਪਾਂ ਪਿੰਡ ਦੀ ਗੇੜੀ 'ਤੇ ਅਸੀਂ ਇਸ ਸਮੇਂ ਉਸੇ ਘਰ ਦੇ ਸਾਹਮਣੇ ਖੜ੍ਹੇ ਹਾਂ ਜਸਵਿੰਦਰ ਬਰਾੜ ਦੇ ਪਿਤਾ ਜੀ ਦਾ ਘਰ ਆ ਵਾਲਾ ਸੀਗਾ ਇਸ ਤੋਂ ਬਾਅਦ ਜਿਹੜੇ ਇੱਥੋਂ ਉਹ ਮੰਡੀ ਚਲੇ ਗਏ ਹੈ ਕਾਲਾਂ ਵਾਲੀ ਮੰਡੀ ਜਿੱਥੇ ਜਸਵਿੰਦਰ ਬਰਾੜ ਦਾ ਜਨਮ ਹੋਇਆ ਅਤੇ ਉਸ ਤੋਂ ਬਾਅਦ ਉਹ ਇੱਥੇ 10ਵੀਂ ਤੱਕ ਦੀ ਪੜ੍ਹਾਈ ਕਰਨ ਤੋਂ ਬਾਅਦ ਬਠਿੰਡੇ ਚਲੇ ਗਏ ਜਿੱਥੇ ਉਸਨੇ ਆਪਣੇ ਗਾਇਕੀ ਦਾ ਸਫ਼ਰ ਕੀਤਾ ਅਤੇ ਅੱਜ ਉਸ ਬੁਲੰਦੀਆਂ 'ਤੇ ਹੈ ਜਿੱਥੇ ਪਹੁੰਚਣ ਲਈ ਲੋਕਾਂ ਨੂੰ ਕਈ ਕਈ ਸਾਲ ਲੱਗ ਜਾਂਦੇ ਆ ਲੇਕਿਨ ਅੱਜ ਜਸਵਿੰਦਰ ਬਰਾੜ ਉਹਨਾਂ ਗਾਇਕਾਂ ਦੇ ਵਿੱਚੋਂ ਇੱਕ ਹੈ ਜਿਨ੍ਹਾਂ ਦੀ ਆਵਾਜ਼ ਨੂੰ ਲੋਕ ਪਸੰਦ ਕਰਦੇ ਹੈ ਅਤੇ ਸੁਣਨ ਲਈ ਹਮੇਸ਼ਾ ਉਤਸੁਕਤ ਰਹਿੰਦੇ ਹੈ ਬਾਈ ਜੀ ਕੀ ਨਾਮ ਹੈ ਚਰਨਜੀਤ ਅੱਛਾ ਪਿੰਡ ਆਹੀ ਬਾਈ ਜੀ ਪਿੰਡ ਆਹੀ ਕਲਿਆਲੀ ਜਸਵਿੰਦਰ ਬਰਾੜ ਹੈ ਸੁਣਦੇ ਹੋ ਗੀਤ ਸੁਣਦੇ ਬਹੁਤ ਸੁਣਦੇ ਕਿਵੇਂ ਲੱਗਦਾ ਗੀਤ ਬਹੁਤ ਚੰਗੀ ਗਾਇਕ ਹੈ ਬਹੁਤ ਚੰਗੀ ਗਾਇਕ ਹੈ ਇੱਥੋਂ ਦਾ ਜਨਮ ਹੈ ਉਹਦਾ ਅਤੇ ਪਹਿਲਾਂ ਫਿਰ ਮੰਡੀ ਰਹਿਣ ਲੱਗੇ 18 ਕੁ ਸਾਲਾਂ ਦੀ ਗਾਉਣ ਲੱਗ ਗਈ ਠੀਕ ਹੈ 18-19 ਸਾਲਾਂ ਦੀ ਬਹੁਤ ਵਧੀਆ ਗਾਇਕ ਹੈ ਅਤੇ ਮਾਣ ਮਹਿਸੂਸ ਹੁੰਦਾ ਕਿ ਪਿੰਡ ਦੇ ਹੈ ਕਿ ਜਿਹੜੇ ਇੱਕ ਪਿੰਡ ਦੀ ਕੁੜੀ ਜਿਹੜੀ ਇੱਥੋਂ ਤੱਕ ਪਿੰਡ ਦੀ ਵੀ ਸੋਭਾ ਵਧੀਆ ਕਰਦੀ ਹੈ ਪਿੰਡ ਦੀ ਸੋਭਾ ਬਹੁਤ ਬਣਾਈ ਹੈ ਉਹਨੇ ਪਿੰਡ ਦੀ ਵੀ ਬਹੁਤ ਵਧੀਆ ਹੈ ਮਤਲਬ ਸੋਭਾ ਹੈਗੀ ਹੈ ਚੰਗਾ ਚਾਹੁੰਦੇ ਆ ਪਿੰਡ ਦੇ ਲੋਕ ਵੀ ਬਹੁਤ ਵਧੀਆ ਗਾਇਕ ਹੈ ਚੰਗਾ ਚਾਹੁੰਦੇ ਆ ਬਹੁਤ ਵਧੀਆ ਚਾਹੁੰਦੇ ਉਹਨੂੰ ਇਹ ਪਿੰਡ 'ਚ ਤਾਂ ਨਹੀਂ ਕਦੇ ਘੱਟ ਹੀ ਸ਼ਹਿਰ ਰਹਿਣ ਲੱਗ ਗਏ ਨਾ ਫਿਰ ਉਹ ਸ਼ਹਿਰ ਰਹਿਣ ਲੱਗ ਗਏ ਪਹਿਲਾਂ ਇੱਥੇ ਵੀ ਬਚਪਨ 'ਚ ਵੀ ਸ਼ਹਿਰ ਪੜ੍ਹਦੇ ਸੀ ਉੱਥੇ ਸ਼ਹਿਰ ਰਹਿਣ ਲੱਗੇ ਫਿਰ ਬਠਿੰਡੇ ਵੱਗ ਗਏ ਬਠਿੰਡੇ ਫਿਰ ਕਹਿੰਦੇ ਸੀਗੇ ਬਠਿੰਡੇ ਹੀ ਉੱਥੇ ਗਾਇਕੀ ਸ਼ੁਰੂ ਕੀਤੀ ਜਾਂਦੇ ਹਾਂ ਬਠਿੰਡੇ ਕਰੀ ਹੂ ਕੁਛ ਮਾੜਾ ਮੋਟਾ ਇੱਥੇ ਸਕੂਲ 'ਚ ਵੀ ਮਤਲਬ ਰਹੇ ਰੂਸਲ ਕਰਦੇ ਰਹਿੰਦੇ ਨਾ ਫਿਰ ਹੌਲੀ ਹੌਲੀ ਸ਼ੌਂਕ ਸੀਗਾ ਉਹਨੂੰ ਤਾਂ ਮਤਲਬ ਤਾਂ ਚੜ੍ਹ ਗਏ ਬਹੁਤ ਬਹੁਤ ਜ਼ਿਆਦਾ ਕਲੀਆਂ 'ਚ ਕੀ ਹੋਰਾਂ 'ਚ ਕੀ ਬਹੁਤ ਜ਼ਿਆਦਾ ਮੋਬਾਈਲ 'ਤੇ ਸੁਣਦੇ ਹਾਂ ਰੋਡ ਡੇਲੀ ਹਾਂ ਮੋਬਾਈਲ 'ਤੇ ਪਹਿਲਾਂ ਤਾਂ ਖਾੜੇ ਲੱਗਦੇ ਹੁੰਦੇ ਸੀ ਹੁਣ ਬਹੁਤ ਬਹੁਤ ਆਉਂਦੇ ਜੀ ਉਹਦੇ ਖਾੜੇ ਅੱਛਾ ਮੋਬਾਈਲ 'ਤੇ ਅਸੀਂ ਮੋਲ ਬਹੁਤ ਸੁਣਦੇ ਹਾਂ ਸਾਡੇ ਪਿੰਡ ਦੀ ਲੜਕੀ ਆ ਉਹ ਬਹੁਤ ਚੰਗੀ ਗਾਇਕ ਅਤੇ ਬਹੁਤ ਵਧੀਆ ਨਾਮ ਰੋਸ਼ਨ ਹੈ ਅਤੇ ਫਿਰ ਆਪਦੇ ਪਰਿਵਾਰ ਬੱਚਿਆਂ ਨੂੰ ਤੁਸੀਂ ਦੱਸਦੇ ਹੋ ਕਿ ਆਹ ਕੁੜੀ ਜਿਹੜੀ ਆਪਣੇ ਅਸੀਂ ਆਪਦੇ ਮਾਂ ਬਾਪ ਨੂੰ ਸਾਰਿਆਂ ਨੂੰ ਦਿਖਾਉਂਦੇ ਹਾਂ ਵੀ ਆਪਣੇ ਕੁੜੀ ਪਿੰਡ ਦੀ ਹੈ ਜਸਵਿੰਦਰ ਬਰਾੜ ਉਹ ਵੀ ਕਹਿੰਦੇ ਨੇ ਠੀਕ ਹੈ ਜੀ ਬਹੁਤ ਵਧੀਆ ਗਾਇਕ ਹੈ ਪਰ ਅੱਜ ਕੱਲ੍ਹ ਦੀ ਗਾਇਕੀ ਦੀ ਗੱਲ ਕਰੀਏ ਤਾਂ ਕਈ ਉਹ ਜਿਹੇ ਹੈ ਕਿ ਆਪਾਂ ਪਰਿਵਾਰ 'ਚ ਨਹੀਂ ਸੁਣ ਸਕਦੇ ਲੇਕਿਨ ਕੁਛ ਗਾਇਕ ਜਿਹੜੇ ਅਜੇ ਹੈ ਕਿ ਜਿਨ੍ਹਾਂ ਨੇ ਇਸ ਕਿੱਤੇ ਨੂੰ ਜਿਹੜਾ ਅੱਜ ਵੀ ਬਚਾਇਆ ਕਿ ਲੋਕ ਜਿਹੜੇ ਹੈ ਪਰਿਵਾਰ ਦੇ ਵਿੱਚ ਸੁਣ ਸਕਣ ਨਹੀਂ ਉਹ ਤਾਂ ਪਰਿਵਾਰਕ ਹੀ ਗੀਤ ਗਾਉਂਦੀਆਂ ਨੇ ਜੀ ਉਹ ਤਾਂ ਬਹੁਤ ਜ਼ਿਆਦਾ ਜਿਹੜੇ ਪਰਿਵਾਰ 'ਚ ਹੀ ਸੁਣੇ ਜਾਣ ਨਾ ਉਹੀ ਗੀਤ ਗਾਉਂਦੀ ਹੈ ਆਹ ਜਿਹੜੇ ਦੂਜੇ ਗਾਇਕ ਨਾ ਸੰਗੋਂ ਉਹਨਾਂ ਨੂੰ ਤਾਂ ਹਜੇ ਭੰਡਦੀ ਹੈ ਉਹ ਹਾਂ ਜਿਹੜੇ ਪਰਿਵਾਰਕ 'ਚ ਸੁਣੇ ਜਾਣ ਮਾਂ ਬੈਠ ਕੋਈ ਵੀ ਬੇਟੀ ਕੋਈ ਵੀ ਸੁਣ ਸਕਦੀ ਹੈ ਉਸਨੂੰ ਬਹੁਤ ਚੋਟੀ ਦੇ ਮਤਲਬ ਗੀਤ ਗਾਉਂਦੀ ਹੈ ਉਹ ਮਤਲਬ ਗਾਣੇ ਜਿਹੜੇ ਹੈ ਇਕੱਲੇ ਗਾਉਣ ਵਾਲੇ ਸੁਣਨ ਵਾਸਤੇ ਨਹੀਂ ਹੈ ਮਨੋਰੰਜਨ ਵਾਸਤੇ ਨਹੀਂ ਹੈ ਲੇਕਿਨ ਇੱਕ ਜਿਹੜੀ ਦਿਸ਼ਾ ਵੀ ਲੋਕਾਂ ਨੂੰ ਸਿੱਖ ਉਹਦੇ 'ਚ ਨਸੀਹਤ ਦਿੰਦੀ ਹੈ ਜੀ ਵੀ ਆਹ ਚੀਜ਼ ਆਏ ਹੈ ਹਰੇਕ ਚੀਜ਼ ਦੀ ਨਸੀਹਤ ਹੈ ਪਤਾ ਲੱਗਦਾ ਹੈ ਵੀ ਅੱਜ ਸਾਡੇ ਅਖਾੜਾ ਲੱਗਿਆ ਜਦੋਂ ਉੱਪਰ ਦੇਖਦੇ ਹਾਂ ਅਸੀਂ ਉਹਦੇ ਵਿੱਚ ਦੱਸਦੀ ਹੈ ਵੀ ਆਹ ਗੱਲ ਆਏ ਹੈ ਉਹ ਐਂ ਨਹੀਂ ਆ ਵੀ ਉਹ ਹੀ ਗਾ ਹੀ ਜਾਣਾ ਕੁਛ ਗਾਇਕ ਦੇ ਹੋਰ ਵੀ ਸੁਣਦੇ ਹਾਂ ਅਸੀਂ ਪਰ ਉਹਨਾਂ ਦੀ ਆਹ ਗੱਲ ਨਹੀਂ ਬਣਦੀ ਜਿਹੜੀ ਇਹ ਦੱਸਦੀ ਹੈ ਇਹ ਤਾਂ ਸਾਰੀ ਹਕੀਕਤ ਦੱਸ ਦਿੰਦੀ ਹੈ ਨਾ ਘਰ ਵਾਂਗੂ ਵੀ ਇਸ ਗਾਣੇ ਦੇ ਵਿੱਚ ਆਹ ਮਤਲਬ ਹੈ ਬੱਚਾ ਵੀ ਕੱਢ ਸਕਦਾ ਜੇ ਕੱਢਣਾ ਚਾਹੇ ਬੱਚਾ ਹਾਂਜੀ ਬਹੁਤ ਐਸੀ ਗੱਲ ਨਹੀਂ ਬਹੁਤ ਉੱਗੇ ਕਹਿ ਹਾਂ ਬਹੁਤ ਸਮਝਦਾਰ ਗੱਲਾਂ ਕਰਦੇ ਨੇ ਬਹੁਤ ਜ਼ਿਆਦਾ ਸਮਝਾਉਂਦੇ ਨੇ ਕਈ ਵਾਰੀ ਮੈਂ ਸ਼ਰਾਬੀ ਵਾਲਾ ਗੀਤ ਸੁਣਾ ਹੁੰਦਾ ਹੈ ਜਾਂ ਤਾਂ ਕਹਿੰਦੇ ਇਸ ਨੂੰ 2 ਘੁੱਟ ਹੋਰ ਪਿਆ ਦਿਓ ਨਹੀਂ ਇਹਨੂੰ ਫਿਰ ਫੜ ਕੇ ਇੱਕ ਪਾਸੇ ਪਾ ਦਿਓ ਹਾਂ ਬਸ ਬਹੁਤ ਜ਼ਿਆਦਾ ਮਤਲਬ ਉਹਨਾਂ ਦੇ ਗਾਇਕ ਬਹੁਤ ਢੰਗ ਦੀ ਗਾਇਕੀ ਹੈ ਇਹ ਨਹੀਂ ਵੀ ਉਸਨੂੰ ਅੱਜ ਕੱਲ੍ਹ ਦੇ ਤਾਂ ਆਖਦੇ ਨੇ ਅਸੀਂ ਲੈ ਕੇ ਖੂੰਡਾ ਲਿਆ ਅਸੀਂ ਇਹਨੂੰ ਕੁੱਟੀਏ
ਜਾਂ ਫਿਰ ਉਹਦੇ ਚ ਗੱਲਾਂ ਹੁੰਦੀਆਂ ਆ ਬੰਦੂਕਾਂ ਦੀਆਂ ਫਾਇਰ ਨਾ ਨਾ ਉਹ ਨਹੀਂ ਕਰਦੀ ਉਹ ਨਾ ਨਾ ਉਹ ਤਾਂ ਹਕੀਕਤ ਜਿਹੜੀਆਂ ਪਿੰਡੂ ਗੱਲਾਂ ਨਾ ਸਾਡੀਆਂ ਸੱਭਿਆਚਾਰਕ ਉਹ ਗੱਲਾਂ ਕਰਦੀ ਜੀ ਅਸੀਂ ਉਸੇ ਸਕੂਲ ਦੇ ਵਿੱਚ ਮੌਜੂਦ ਹਾਂ ਜਿੱਥੇ ਜਸਵਿੰਦਰ ਬਰਾੜ ਨੇ ਜਿਹੜੀ ਆਪਣੀ ਸਿੱਖਿਆ ਜਿਹੜੀ ਹੈ ਸ਼ੁਰੂਆਤ ਕੀਤੀ ਹੈ ਦੱਸਿਆ ਜਾ ਰਿਹਾ ਹੈ ਕਿ 1921 ਦਾ ਜਿਹੜਾ ਇਹ ਸਕੂਲ ਦੀ ਜਿਹੜੀ ਇੱਥੇ ਸਥਾਪਨਾ ਹੋਈ ਸੀਗੀ ਅਤੇ ਜਨਮ ਜਿਹੜਾ ਹੈਗਾ ਜਸਵਿੰਦਰ ਬਰਾੜ ਦਾ ਕਰੀਬ 1972 ਜਾਂ 73 ਦਾ ਹੈਗਾ ਲੋਕ ਸਾਡੇ ਨਾਲ ਮੌਜੂਦ ਹੈ ਪਿੰਡ ਦੇ ਉਹਨਾਂ ਦੇ ਨਾਲ ਗੱਲ ਕਰਦੇ ਹਾਂ ਕਿ ਉਹਨਾਂ ਨੂੰ ਗਾਇਕੀ ਕਿਵੇਂ ਲੱਗਦੀ ਹੈ ਜਸਵਿੰਦਰ ਬਰਾੜ ਦੀ ਬਾਈ ਜੀ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਜੀ ਬਾਈ ਜੀ ਕੀ ਨਾਮ ਹੈ ਤੁਹਾਡਾ ਮੇਰਾ ਨਾਮ ਜਸਵਿੰਦਰ ਹੈ ਜੀ ਕਾਲੇ ਵਾਲੀ ਤੋਂ ਜਸਵਿੰਦਰ ਹੀ ਤੁਹਾਡਾ ਨਾਮ ਹੈ ਅਤੇ ਤੁਹਾਡੇ ਪਿੰਡ ਦੀ ਜਿਹੜੀ ਲੜਕੀ ਹੈ ਜਸਵਿੰਦਰ ਬਰਾੜ ਜਿਹੜੀ ਹੈਗੀ ਨਾ ਗਾਇਕੀ 'ਚ ਇੱਕ ਜਿਹੜੀ ਬਹੁਤ ਮਸ਼ਹੂਰ ਨਾਮ ਹੈ ਹਾਂਜੀ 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 ਕਿਵੇਂ ਲੱਗਦੀ ਗਾਇਕੀ ਸਾਨੂੰ ਬਹੁਤ ਵਧੀਆ ਲੱਗਦੀ ਜੀ ਸਾਡੇ ਇੱਥੇ ਉਹਨਾਂ ਨੇ ਵਿਆਹ 'ਚ ਆਉਂਦੇ ਅਖਾੜਾ ਵੀ ਲਾਉਂਦੇ ਜੀ ਜੋ ਸਾਡੇ ਪਿੰਡ ਦਾ ਕੋਈ ਪ੍ਰੋਗਰਾਮ ਹੁੰਦਾ ਉਹਨਾਂ ਘਰ 'ਚ ਇੱਕ ਦੋ ਵਾਰ ਉਹਨੇ ਪ੍ਰੋਗਰਾਮ ਵੀ ਲਾਇਆ ਜੀ ਬਹੁਤ ਵਧੀਆ ਪ੍ਰੋਗਰਾਮ ਹੈ ਜੀ ਉਹਨਾਂ ਦਾ ਸਾਨੂੰ ਬਹੁਤ ਵਧੀਆ ਲੱਗਦੇ ਜੀ ਕਿਵੇਂ ਲੱਗੀ ਗਾਇਕੀ ਜਿਹੜੀ ਹੋਰ ਜਿਹੜੇ ਗਾਇਕ ਆ ਉਹਨਾਂ ਦੇ ਮੁਕਾਬਲੇ 'ਚ ਗੱਲ ਕਰੀਏ ਦੇਖੋ ਜੀ ਸੰਤ ਸਾਡੇ ਪਿੰਡ ਦੀ ਹੈ ਸੰਤ ਉਹੀ ਵਧੀਆ ਲੱਗਣਗੇ ਅਸੀਂ ਹੋਰ ਤੋਂ ਕੀ ਕਹਿ ਰਹੇ ਹਾਂ ਵੀ ਚਲੋ ਆਪਦੀ ਆਪਦੀ ਸਗਾ ਸਾਰੇ ਸਹੀ ਹੈ ਬਾਕੀ ਸਾਨੂੰ ਤਾਂ ਜਿਹੜਾ ਆਪਦੇ ਪਿੰਡ ਦੀ ਹੈ ਸਾਡੇ ਵੈਸੇ ਰਿਸ਼ਤੇ 'ਚ ਕਹਿ ਦਿੰਦੇ ਜਿਵੇਂ ਪਿੰਡ 'ਚ ਭੂਆ ਜੀ ਕਹਿੰਦੇ ਅਸੀਂ ਉਹਨੂੰ ਅਸੀਂ ਸਾਨੂੰ ਬਹੁਤ ਵਧੀਆ ਲੱਗਦੇ ਜੀ ਹਾਂਜੀ ਉਹਨਾਂ ਨੂੰ ਖਾੜਿਆਂ ਦੀ ਰਾਣੀ ਵੀ ਕਿਹਾ ਜਾਂਦਾ ਹੈਗਾ ਹਾਂਜੀ ਖਾੜਿਆਂ ਦੀ ਰਾਣੀ ਬਹੁਤ ਵਧੀਆ ਗਾਉਂਦੇ ਜੀ ਉਹਨਾਂ ਦਾ ਬਹੁਤ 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 ਉਹਨਾਂ ਦਾ ਸਤਿਕਾਰ ਵੀ ਲੋਕ ਕਰਦੇ ਆ ਵੀ ਬਹੁਤ ਚਾਹੁੰਦੇ ਆ ਉਹਨਾਂ ਨੂੰ ਬਹੁਤ ਬਹੁਤ ਜਾਇਜ਼ ਚਾਹੁੰਦੇ ਜੀ ਉਹ ਇਸ ਕਰਕੇ ਵੀ ਚਾਹੁੰਦੇ ਕਿ ਸਾਫ਼ ਸੁਥਰੀ ਹੈ ਜਿਹੜੀ ਆਪਾਂ ਪਰਿਵਾਰ ਦੇ ਵਿੱਚ ਵੀ ਆਪਾਂ ਹਾਂਜੀ ਹਾਂਜੀ ਸਾਫ਼ ਸੁਥਰੇ ਬਾਕੀ ਉਹਨਾਂ ਨੇ ਇੱਕ ਵਾਰੀ ਵਿਚਾਲ ਦੀ ਗਾਉਣਾ ਵੀ ਛੱਡ ਦਿੱਤਾ ਸੀਗਾ ਜੀ ਹੁਣ ਉਹ ਫੇਰ ਹੋ ਗਏ ਉਹਨੇ ਹਿੱਟ ਹੁਣ ਹੋ ਗਏ ਜੀ ਬਹੁਤ ਜ਼ਿਆਦਾ ਬਾਕੀ ਉਹਨਾਂ ਦਾ ਬਹੁਤ ਬਹੁਤ ਸਾਨੂੰ ਬੜਾ ਪਿਆਰ ਆਉਂਦਾ ਜੀ ਇਸ ਪਿੰਡ ਕਾਲਾਂ ਵਾਲੀ ਦੇ ਲੋਕ ਜਿਨ੍ਹਾਂ ਦਾ ਕਹਿਣਾ ਹੈਗਾ ਕਿ ਜਸਵਿੰਦਰ ਬਰਾੜ ਦੀ ਗਾਇਕੀ ਦੇ ਵਿੱਚ ਇੱਕ ਹਕੀਕਤ ਹੈ ਇੱਕ ਲੋਕਾਂ ਨੂੰ ਨਸੀਹਤ ਦਿੱਤੀ ਜਾਂਦੀ ਹੈ ਨਾ ਕਿ ਅੱਜ ਕੱਲ੍ਹ ਦੀ ਜਿਹੜੀ ਹੈ ਲੱਚਰ ਗਾਇਕੀ ਨੂੰ ਜਿਹੜਾ ਬੜਾਵਾ ਦੇਣ ਵਾਲੀ ਕੋਈ ਗੱਲ ਹੈ ਇਹ ਵੀਡੀਓ ਤੁਹਾਨੂੰ ਕਿਵੇਂ ਲੱਗੀ ਹੈ ਤੁਸੀਂ ਆਪਣੇ ਕਮੈਂਟਸ ਜ਼ਰੂਰ ਸਾਨੂੰ ਦਿਆ ਜੇ ਅਤੇ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਆ ਜੇ ਅੱਜ ਦੇ ਵੀਡੀਓ 'ਚ ਇੰਨਾ ਹੀ ਹੋਰ ਵੀਡੀਓਜ਼ ਦੇ ਨਾਲ ਤੁਹਾਡੇ ਸਾਹਮਣੇ ਪੇਸ਼ ਹੋਵਾਂਗੇ ਉਦੋਂ ਤੱਕ ਮੈਨੂੰ ਅਤੇ ਮੇਰੇ ਸਹਿਯੋਗੀ ਸੰਦੀਪ ਸੁੱਖਲ ਨੂੰ ਦਿਓ ਇਜਾਜ਼ਤ ਧੰਨਵਾਦ